खबर अमृतसर तो सामने आ रही है। तुम दस दिंदे सचखंड श्री हरिमंदर साहब नू जाण वाली हैरीटेज स्ट्रीट के दुकानदारां ने नगर निगम अमृतसर अते पंजाब सरकार के खिलाफ मोर्चा खोल दिता अते जम के इस वेले आम आदमी पार्टी के खिलाफ नारेबाजी हुंदी दिखाई दिती है। पंजाब सरकार के खिलाफ नारेबाजी हुंदी दिखाई दिती है। इस मौके पत्रकारां दे नाल गलबात करदे हुए दुकानदारां ने दस्सिया कि नगर निगम के वलों शरेआम उन्हां दे नाल धक्का कीता जा रहा। उन्हां दा कहना सी कि बीते दिन भी नगर निगम के अधिकारी उन्हां दीआं दुकानां दा समान जबरी चुक के लै गए। नाल ही उन्होंने कहना सी कि साड़ियां दुकानां दे नाल किसी भी राहगीर या फिर श्रद्धालु नू कोई भी परेशानी नहीं आ रही। नगर निगम जाण बुझ के उन्होंने नाल मतरेई मां वाला सलूक करती हुई नज़र आ रही है। जिक्र हो गया है कि नगर निगम दे वल्लों शहर के अंदर नजायज़ कब्जे हटाउण दे लई मुहिम छेड़ी गई है। इस तरह ही हैरीटेज स्ट्रीट भी उत्थे दे दुकानदारां दे खिलाफ भी नगर निगम दे वल्लों कार्रवाई की जा रही है। जिहड़े दुकानदारां दे वल्लों अपनी दुकान का समान दुकान तो बाहर लगाया गया तो उधर नगर निगम दे वल्लों इस तो पहला इन्हां दुकानदारां नू कई बार चेतावनी भी दित्ती गई है कि अपना समान दुकानां दे अंदर रख्या जावे। हदायतां जारी कर चुकिया सी नगर निगम पर कई दुकानदारां दे वल्लों नगर निगम दीआं हदायतां दा पालन नहीं कीता जा रहा सी, जिस दे चलदिआं इह कारवाई की गई है। लेकिन इस कारवाई तो हुण काफ़ी नाराज़ इह दुकानदार नज़र आ रहे ने, जिथे हैरीटेज स्ट्रीट ते दुकानदारां दे वल्लों नगर निगम दे खिलाफ अमृतसर दे विच पंजाब सरकार दे खिलाफ अते नगर निगम दे खिलाफ मोर्चा खोल दिता है। नाल ही इस वेले पंजाब सरकार के खिलाफ जम के उन्होंने वालों नारेबाजी की गई है। अपन समस्यावां दे बारे दसते हुए की कहना सी इन्हां दुकानदारां दा, आओ सुनांदे आ तुहानू। पहलो दे सारयां नू वीरां नू भैणां भरावां नू वाहिगुरु जी का खालसा श्री वाहिगुरु जी की फतेह। असीं भाजी इत्थे पिछले चार पीढ़ियां तों कम कर रहे हां ते साडे नाल अज तक इदां कदी कारपोरेशन ने नहीं कीता। मैं कल ऑटो स्टेशन सी आप भी ते अज वर्करां ने दस्या दुकान ते भी इदां होया। अज मैं अपने अखी देखिया अठे साढ़े सामने वर्कर भाज दिते ते कारपोरेशन ने कि जनिया कि भी अही दुकानां टारगेट करते सी आपां 2 फुट तो बाहर नहीं निकले हुए सी। आ गए बस सानूं पुछो आर्डर है, असीं उन्हां दा आर्डर मन्निया पर जदों गलत मिसयूज होंदे लफ़ज़ ते इस करके फिर आपां नूं चंगा नहीं लगा ते आपां इही सोचा पैसा ते नाले कोल वट्टिया नहीं। जे कम ही नहीं करना फिर बहिण दा फायदा की आ? ਅੱਜ ਤੋਂ 15-20 ਦਿਨ ਪਹਿਲਾਂ ਇੱਥੇ ਰਾਤ ਨੂੰ ਮੇਅਰ ਸਾਹਿਬ ਆਏ ਸੀ, ਕਮਿਸ਼ਨਰ ਸਾਹਿਬ ਵੀ ਆਏ ਸੀ, ਇੱਥੇ ਬਾਬਾ ਜੀ ਨੇ ਸੇਵਾ ਕੀਤੀ ਸੀ ਇਸੇ ਜਗ੍ਹਾ ਦੇ ਉੱਤੇ। ਔਰ ਉਹਨਾਂ ਨੇ ਬਾਜ਼ਾਰ ਦੀ ਜਦੋਂ ਰੌਣਕ ਦੇਖੀ, ਡਾਕਟਰ ਅਜੇ ਗੁਪਤਾ ਜੀ ਵੀ ਨਾਲ ਸੀ, ਉਹਨਾਂ ਨੇ ਕਿਹਾ ਸੀ ਆਪਾਂ ਉਹਨਾਂ ਨੂੰ ਵੇਖ ਕੇ ਸਮਝੇ ਕਿ ਰਾਤ ਨੂੰ ਕਾਰਪੋਰੇਸ਼ਨ ਵਾਲੇ ਆ ਗਏ, ਆਪਾਂ ਦੁਕਾਨਾਂ ਅੰਦਰ ਕਰਨ ਲੱਗੇ ਤੇ ਸਾਨੂੰ ਨਿੱਜਰ ਸਾਹਿਬ ਨੇ ਡਾਕਟਰ ਸਾਹਿਬ ਨੇ ਕਿਹਾ ਰਹਿਣ ਦਿਓ, ਬਾਜ਼ਾਰ ਸਜਿਆ ਬਹੁਤ ਵਧੀਆ ਕਮਾਓ ਪਰ ਦੁਕਾਨਾਂ ਦੇ ਅੰਦਰ ਗੰਦ ਨਾ ਪਾਉਣਾ, ਬਾਹਰ ਗੰਦ ਨਾ ਪਾਓ, ਤੁਹਾਡਾ ਬਾਜ਼ਾਰ ਬਹੁਤ ਵਧੀਆ ਰੌਣਕ ਆ ਤੁਹਾਡੇ ਬਾਜ਼ਾਰ 'ਚ। ਸਾਡੇ ਮਨ ਨੂੰ ਬਹੁਤ ਸਕੂਨ ਮਿਲਿਆ ਕਿ ਸਾਨੂੰ ਯਾਰ ਇਹੋ ਜਿਹਾ MLA ਮਿਲਿਆ ਔਰ ਬੜਾ ਵਧੀਆ ਕੰਮ ਕਰਦੇ ਪਏ ਨੇ ਤੇ ਪਰ ਅੱਜ ਜਿਹੜੇ 2 ਦਿਨਾਂ ਦੇ ਵਿੱਚ ਇਹ ਕੰਮ ਹੋਇਆ ਤੇ ਸਾਡਾ ਮਨ ਬੜਾ ਔਰ ਉਹੀ ਪੁੱਛਣ ਨੇ ਆ ਕਿ ਵੀ 21 ਬੰਦੇ ਭਾਜੀ ਇਹ ਦੇਖੋ ਇਹ ਇੱਥੇ ਪਹਿਲਾਂ ਫੁੱਟਬਾਲ 35 ਫੁੱਟ ਦਾ ਸੀ, ਸ਼ਾਇਦ ਤੁਹਾਨੂੰ ਨਹੀਂ ਪਤਾ ਇਹ ਸਾਡੇ ਬਾਜ਼ਾਰ ਦੇ ਭਾਈ ਪੁਰਾਣੇ ਬੈਠੇ ਨੇ 35 ਫੁੱਟ ਤੋਂ, ਸਾਨੂੰ ਉਹਨਾਂ ਨੇ ਕਿਹਾ 20 ਫੁੱਟ ਤੋਂ 10 ਫੁੱਟ, 10 ਫੁੱਟ ਤੋਂ 5 ਫੁੱਟ, ਇਹ 2 ਬਣਾਉਣ ਦਾ ਮਤਲਬ ਹੀ ਆਈ ਸੀ। ਉਹ ਤੋਂ ਬਾਅਦ ਜਿਹੜੇ ਦੇਖੋ ਤੁਸੀਂ ਥੋੜੇ ਨਿਸ਼ਾਨ ਦੇਖੋ ਪਿਛੜ ਹੋ ਜਾਣਾ, ਇਹ ਦੇਖੋ ਨਿਸ਼ਾਨ ਪਾਏ ਗਏ ਨੇ, ਵੱਖਰਾ ਸਪੈਸ਼ਲ ਨਿਸ਼ਾਨ ਪਾਇਆ ਗਿਆ 3 ਫੁੱਟ ਪਿੱਛੇ 4 ਫੁੱਟ ਅੱਗੇ ਕਿ ਦੁਕਾਨਦਾਰ ਇਸ ਹਾਲ 'ਚ ਰਹਿਣ ਇਸ ਤੋਂ ਬਾਹਰ ਨਾ ਆਉਣ। ਉਹ ਤੁਸੀਂ ਸ਼ੈੱਡ ਵੇਖੋ ਉਸੇ ਹਿਸਾਬ ਨਾਲ ਪਏ ਨੇ, ਹੋਰ ਹਰ ਦੁਕਾਨਦਾਰ ਇੱਥੇ ਇੱਦਾਂ ਸੀ। ਔਰ ਇਸ ਬਾਜ਼ਾਰ 'ਚ ਅਸੀਂ ਗੁਰੂ ਮਹਾਰਾਜ ਦੀ ਨਗਰੀ 'ਚ ਬਹਿ ਗਏ, ਕਿਆ ਤੁਸੀਂ ਸੋਚੋਗੇ ਕਿ ਵੀ ਇਹ ਕੰਮ ਔਰ ਇਹੋ ਜਿਹਾ ਕੰਮ ਹੁੰਦਾ ਇਸ ਬਾਜ਼ਾਰ ਦੇ ਵਿੱਚ ਕਿ ਬਾਜ਼ਾਰ 'ਚ ਸਮਾਨ ਦਿਖਦਾ ਹੈ ਤੇ ਵਿਕਦਾ, ਭਾਵੇਂ ਦੁਕਾਨ ਕਿਹਦੀ ਛੋਟੀ ਹੈ ਭਾਵੇਂ ਦੁਕਾਨ ਕਿਹਦੀ ਵੱਡੀ ਹੈ, ਡਿਸਪਲੇ ਨਹੀਂ ਹੋਏਗਾ ਮਾਲ ਕੱਢਣਾ ਮੈਂ। ਇਹ ਕੋਈ ਜੈਮਨ ਸਿੰਘ ਦਾ ਕਟੜਾ ਜਾਂ ਹਾਲ ਬਾਜ਼ਾਰ ਨਹੀਂ ਹੈ ਕਿ ਜਿਹੜੇ ਸ਼ੋਰੂਮ ਦੇ ਅੰਦਰ ਏਸੀ ਲੱਗੇ ਨੇ ਤੇ ਗਾਹਕ ਨੇ ਜਾਣਾ, ਇਹਦੇ 10 ਰੁਪਏ ਦਾ ਕਰਾ, 5 ਰੁਪਏ ਦਾ ਕਰਾ, ਚੂੜੀ ਹੈ, ਪਾਪੜ ਬਣੀਆਂ, ਹੋਰ ਤੁਸੀਂ ਸਮਝੋ ਬਹੁਤ ਕੁਛ ਹੈ ਜਿਹਦਾ ਟੂਰਿਸਟ ਬਾਹਰੋਂ ਆਉਂਦਾ ਉਹਨੂੰ ਬਾਬਾ ਜੀ ਦਾ ਰੁਮਾਲ ਲੈ। ਮੈਂ ਕਿਹਾ ਜੋ ਵੀ ਐਨੀਥਿੰਗ ਚੀਜ਼ ਨਜ਼ਰ ਨਹੀਂ ਆਉਂਦੀ ਉਹ ਨਹੀਂ ਲੈਂਦਾ, ਅਗਰ ਡਿਸਪਲੇ ਨਹੀਂ ਹੋਏਗੀ ਸਮਾਨ ਨਹੀਂ ਵਿਕੇਗਾ, ਬਾਹਰ ਲੱਗੇਗਾ ਤਾਂ ਰਾਤ ਨੂੰ ਫਿਰ ਇੱਕ ਦੁਕਾਨ ਦੇ ਉੱਤੋਂ 4-4 ਬੰਦੇ ਪਲਦੇ ਨੇ, 4 ਘਰ ਦੇ ਮੈਂਬਰ, 4 ਅੱਗੋਂ ਵਰਕਰ। ਅੱਜ ਤੁਸੀਂ ਦੇਖ ਹਾਂ ਕੱਲ੍ਹ ਸਮਾਨ ਮੈਂ ਦੇਖੋ ਉੱਥੇ ਨਹੀਂ ਸੀ ਕੱਲ੍ਹ, ਪਰ ਦੁਕਾਨਦਾਰ ਦੱਸ ਰਹੇ ਨੇ ਕਿ ਵੀ ਕੱਲ੍ਹ ਸਮਾਨ ਬਹੁਤ ਗਿਆ। ਪੈਸੇ ਦੀ ਕੋਈ ਮੰਗ ਨਹੀਂ ਆ, ਪੈਸੇ ਦੀ ਕੋਈ ਮੰਗ ਨਹੀਂ ਆ,
पैसे की कोई मांग नहीं सरगुरु वह भी साढ़े भरा ने पर उन्होंने पिछले जो ऑर्डर आएगा उन्होंने वो करना पहले क्यों नहीं इन्होंने किया फिर दरबार साहब ये सानू नहीं क्यों कर रहे ने आज देखो चौथी पीढ़ी आ गई ते आज तक परेशान नहीं होया पा ते ए दो दिन विच आज मेरी डॉक्टर साहब ने भी गल हुई है मैं डॉक्टर साहब ने दसया मैं कहा भी ये प्रॉब्लम हुई है डॉक्टर साहब कहते जिथे तुहाडी दुकानां लगदियां उत्थे लगनगियां तुसीं टेंशन ना लो मैं बाहर आज मैं कल आवांगा पर बड़ा मन नूं अज फिरक होया कि असी गुरु महाराज के घर बह के सारा कुछ इत्थों पाया देश विदेश तो संगत आंदियां अगर किसी के नाल इस बाजार के शेपिंग कोई यात्रा नाल होंदी है शनि मंदिर तो लैके जल्लियांवाले बाग तक पंजाबी जुत्ती कॉर्नर तक की गल करना हर बंदा जेकर कोई मुसाफिर को जाके कहिंदा कि मैनूं इह प्रॉब्लम पै गई है वह पहल के उत्ते हल करता वो घर बाद च जाएगा पहले वो प्रॉब्लम हल करके जाएगा ਜਨਾਨੀਆਂ ਦੀ ਚੂੜੀਆਂ ਹੀ ਹੁੰਦੀਆਂ ਉਹਨਾਂ ਨੇ ਸਹਿਜ ਹੁੰਦਾ ਇਸ ਗੁਰੂ ਮਹਾਰਾਜ ਨੇ ਬਖਸ਼ ਦਿੱਤੀ ਦੇਖੋ ਮੈਂ ਦੋ ਪਾਏ ਨੇ ਅਗਰ ਸਹਿਜ ਨਹੀਂ ਪਏਗਾ ਤੇ ਗਾਹਕ ਘਟ ਜਾਏਗਾ ਕੀ ਕਰੇਗਾ ਜਿਸ ਬੰਦੇ ਨੇ ਵੀ ਇਹ ਕੰਮ ਕਰਵਾਇਆ ਮੈਂ ਕਹਿੰਦਾ ਮਹਾਰਾਜ ਜੀ ਉਹਨੂੰ ਹੋਰ ਤਰੱਕੀ ਬਖਸ਼ੇ ਬਹੁਤ ਵਧੀਆ ਤਰੱਕੀ ਆਪਾਂ ਨੂੰ ਨਹੀਂ ਨਿੰਦਦੇ ਕੀ ਬੜਾ ਸਾਡੇ ਜੀ ਕੋਈ ਖੋਟ ਹੈਗੀ ਮੈਂ ਕਹਿੰਦਾ ਪਰ ਕਹਿਣ ਦਾ ਭਾਵ ਇਹ ਹੈ ਕਿ ਜੇਕਰ ਅਸੀਂ ਰੋਟੀ ਨਹੀਂ ਕਮਾਵਾਂਗੇ ਤੇ ਭਾਜੀ ਆਪਾਂ ਤਾਂ ਜ਼ਮੀਨ ਤੇ ਆਵਾਂਗੇ ਮੇਰਾ ਨਾ ਗੁਰਮੀਤ ਸਿੰਘ ਜੀ ਇੱਥੇ ਮੇਰੀ ਆਪਣੀ ਦੁਕਾਨ ਵੀ ਹੈਗੀ ਹੈ ਜਗ੍ਹਾ ਤੇ ਭਾਜੀ ਦੁਕਾਨ ਮੇਰੀ ਆਪਣੀ ਕੁਛ ਨਹੀਂ ਮੰਦਰ ਨਾਲ ਤੀਸਰੀ ਦੁਕਾਨ ਆ ਜੀ ਮੇਰੇ ਆਪਣੀ ਤੇ ਕੱਲ ਇਸ ਤਰ੍ਹਾਂ ਅਸਰ ਰੂਟੀਨ ਵਾਈਜ਼ ਡੇਲੀ ਆਪਾਂ ਦੁਕਾਨਾਂ ਲਾਈਆਂ
ਚਾਹੀਦਾ ਕਿ ਸੜੀਅਤ ਕਰਨਾ ਕਿਉਂ ਚੁਕਾਈਆਂ ਜਾਣ ਅਗਰ ਪਬਲਿਕ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਤੇ ਉਹਦੀ ਰੀਜ਼ਨ ਕੁਝ ਨਹੀਂ ਬਸ ਜੀ ਕਹਿੰਦੇ ਸਾਨੂੰ ਤੁਹਾਡੀ ਕੰਪਲੇਂਟ ਜਾਂਦੀ ਹੈ ਜੀ ਤੁਸੀਂ ਦੁਕਾਨਾਂ ਇਹ ਅੱਗੇ ਬਾਹਰ ਬਾਹਰ ਅੱਜ ਕੇ ਤੁਸੀਂ ਆਓ ਚੈੱਕ ਕਰੋ ਜੀ ਜਾਂ ਬਾਹਰ ਤੱਕ ਲੱਗਿਆ ਸੀ ਜ਼ਿੰਮੇਵਾਰ ਹੈ ਜੇ 2.5 ਫੁੱਟ ਅਸੀਂ 40 ਤੋਂ 15 15 ਤੋਂ 20 ਫੁੱਟ ਤੋਂ ਹੁਣ ਆਪਾਂ 3 ਫੁੱਟ ਤੱਕ ਆ ਚੁੱਕੇ ਹਾਂ ਤੇ ਹੁਣ ਅਗਰ 3 ਫੁੱਟ ਤੱਕ ਵੀ ਅਸੀਂ ਦੁਕਾਨਾਂ ਨਹੀਂ ਲਾਉਂਦੇ ਤੇ ਅਸੀਂ ਫਿਰ ਕੰਮ ਨਹੀਂ ਕਰ ਸਕਦੇ ਕਿਉਂਕਿ ਸਾਡਾ ਕੋਈ ਇਹ ਕੋਈ ਬ੍ਰਾਂਡਡ ਆਈਟਮ ਤੇ ਹੈ ਨਹੀਂ ਕਿ ਗਾਹਕ ਨੂੰ ਪਤਾ ਵੀ ਇੱਥੋਂ ਹੀ ਮਿਲਣੀ ਤੇ ਆਪਾਂ ਲੈ ਲੈਣੀ ਇਹ ਤੇ ਦਿਖਦਾ ਤੇ ਵਿਕਦਾ ਅਸੀਂ ਡਿਸਪਲੇ ਕਰਾਂਗੇ ਤੇ ਤਾਂ ਹੀ ਸਾਡਾ ਸਮਾਨ ਵਿਕੇਗਾ ਉਸ ਤਰ੍ਹਾਂ ਅਦਰਵਾਇਜ਼ ਨਹੀਂ ਵਿਕੇਗਾ ਨਹੀਂ ਸਰ ਇਨਸਟਰਕਸ਼ਨ ਕੀ ਹੁੰਦਾ ਕਾਰਪੋਰੇਸ਼ਨ ਅੱਗੇ ਵੀ ਆਉਂਦੀ ਹੈ ਅੱਗੇ ਵੀ ਇਸ ਤਰ੍ਹਾਂ ਹੁੰਦਾ ਰਹਿੰਦਾ ਪਰ ਕੱਲ ਜੋ ਉਹਨਾਂ ਨੇ ਕੀਤਾ ਵਾ ਉਹ 11 ਵਜੇ ਸੀ ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ ਇਸ ਤਰ੍ਹਾਂ ਮਿਸ ਬਿਹੇਵੀਅਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਜਿਸ ਤਰ੍ਹਾਂ ਉਹਨਾਂ ਨੇ ਕੱਲ ਕੀਤਾ ਵਾ ਸਮਾਨ ਬਿਲਕੁਲ ਸਹੀ ਚੁੱਕਿਆ ਗਿਆ ਤੇ ਇੱਕ ਦੋ ਦੁਕਾਨਾਂ ਦਾ ਸਮਾਨ ਇਹਨਾਂ ਨੇ ਚੁੱਕਿਆ ਟੇਬਲ ਗਏ ਨੇ ਇੱਥੋਂ ਤੇ ਬਿਲਕੁਲ ਤਰੀਕਾ ਸੀ ਉਹਨਾਂ ਦਾ ਗੱਲ ਕਰਨ ਦਾ ਤਰੀਕਾ ਵੀ ਬਿਲਕੁਲ ਗਲਤ ਸੀ ਅੱਗੇ ਵੀ ਆਏ ਨੇ ਪਰ ਜਿਸ ਤਰ੍ਹਾਂ ਕਿਸੇ ਤੁਹਾਡਾ ਬੋਲਿਆ ਨਹੀਂ ਬਿਲਕੁਲ ਸਰ ਹੋਇਆ ਮਿਸ ਬਿਹੇਵ ਹੋਇਆ ਵਾ ਤਾਂ ਹੀ ਸਮਾਨ ਚੁੱਕਿਆ ਗਿਆ ਇਸ ਤਰ੍ਹਾਂ ਨਹੀਂ ਸਮਾਨ ਚੁੱਕਿਆ ਗਿਆ ਨਹੀਂ ਸਰ ਉਹ ਸਾਨੂੰ ਅੱਜ ਪਤਾ ਲੱਗਾ ਸਾਨੂੰ ਅੱਜ ਪਤਾ ਲੱਗਾ ਵੀ ਉਹਨਾਂ ਨੇ ਇੱਥੇ ਕੁਝ ਬੰਦਿਆਂ ਦੀ ਡਿਊਟੀ ਲਾ ਦਿੱਤੀ ਗਈ ਹੈ ਕਿ ਤੁਸੀਂ ਇੱਥੇ ਹੀ ਰਹਿਣਾ ਇਹਨਾਂ ਦੁਕਾਨਾਂ ਨੂੰ ਬਾਹਰ ਦੁਕਾਨਾਂ ਨਹੀਂ ਲਾਣ ਦੇਣੀਆਂ ਇਹ ਕੁਝ ਬੰਦੇ 5-4 ਸਵੇਰ ਦੇ ਖਲੋਤੇ ਨੇ ਸਾਡੇ ਇੱਥੇ ਅਗਰ ਅਸੀਂ ਬਾਹਰ ਲਾਣ ਦੀ ਕੋਸ਼ਿਸ਼ ਕਰਦੇ ਹਾਂ ਉਹ ਆ ਕੇ ਚਕਵਾਉਂਦੇ ਪਏ ਨੇ 2-3 ਦਿਨ ਵਜੇ ਉਹਨਾਂ ਇਸ ਤਰ੍ਹਾਂ ਕੀਤਾ ਜਿਸ ਕਰਕੇ ਸਾਨੂੰ ਆਹ ਲਾ ਕਦਮ ਦੁਕਾਨਾਂ ਬੰਦ ਕਰਨ ਦਾ ਕਦਮ ਚੁੱਕਣਾ ਪਿਆ ਤੇ ਅਗਰ ਉਹ ਇਸ ਤਰ੍ਹਾਂ ਸਾਨੂੰ ਪਰੇਸ਼ਾਨ ਕਰਨਗੇ ਤੇ ਫਿਰ ਅਸੀਂ ਦੁਕਾਨਾਂ ਬੰਦ ਕਰਕੇ ਚਾਬੀਆਂ ਫੜਾ ਦਾਂਗੇ ਡੀਸੀ ਸਾਹਿਬ ਨੂੰ ਤੇ ਫਿਰ ਉਹ ਜਾ ਕੇ ਬਹਿ ਜਾਣਗੇ ਉਹਨਾਂ ਦਾ ਨਹੀਂ ਸਰ ਪੈਸੇ ਦੀ ਇਨਡਾਇਰੈਕਟਲੀ ਕੋਈ ਕਿਸਮ ਤਰੀਕੇ ਨਾਲ ਡਿਮਾਂਡ ਨਹੀਂ ਕਰਦਾ ਇਹ ਜ਼ਰੂਰ ਆ ਕਿ ਜੋ ਅੰਮ੍ਰਿਤਸਰ ਦੇ ਹਾਲਾਤ ਬਣੇ ਹੋਏ ਨੇ ਵੱਧ ਤੋਂ ਵੱਧ ਬੰਦੇ ਜਾ ਰਹੇ ਨੇ ਕੋਈ ਮੇਨਟੈਂਸ ਨਹੀਂ ਹੈ ਕੋਈ ਕੁਝ ਨਹੀਂ ਹੈ ਇਹ ਨੋ ਵਹੀਕਲ ਜ਼ੋਨ ਹੈ ਇੱਥੇ ਤੇ ਕੋਈ ਦਿੱਕਤ ਆਣੀ ਨਹੀਂ ਚਾਹੀਦੀ ਮੈਂ ਇਹ ਕਹਿਣਾ ਚਾਹੁੰਦਾ ਵੀ ਜਿੱਥੇ ਤੁਹਾਨੂੰ ਪਰੇਸ਼ਾਨੀ ਆ ਰਹੀ ਹੈ ਉੱਥੇ ਜਾ ਕੇ ਤੁਸੀਂ ਉਹਨਾਂ ਨੂੰ ਕਰੋ ਖਾਸ ਕਰਕੇ ਤੇ ਉਸ ਜਗ੍ਹਾ ਤੇ ਕੋਰਪੋਰੇਸ਼ਨ ਕਰਦੀ ਹੈ ਜਿਸ ਜਗ੍ਹਾ ਤੇ ਟ੍ਰੈਫਿਕ ਪ੍ਰੋਬਲਮ ਬਿਲਕੁਲ ਸਰ ਇਹ ਮੈਂ ਤੇ ਉਹ ਕਹਿ ਰਿਹਾ ਨਾ ਇਹ ਤੇ ਨੋ ਵਹੀਕਲ ਜ਼ੋਨ ਹੈ ਤੇ ਕੋਈ ਦਿੱਕਤ ਨਹੀਂ ਨੇਰ ਆ ਰਿਹਾ 60 ਫੁੱਟ ਦਾ ਵਿਆਰ ਪਬਲਿਕਲੀ ਤੁਰਿਆ ਗਿਆ ਇਹ ਕੋਈ ਜਗ੍ਹਾ ਬਣਾਈ ਗਈ ਹੈ ਕਸਟਮਰ ਉੱਤੇ ਚੜਦਾ ਵਾ ਸਾਡੇ ਕੋਲ ਸਮਾਨ ਲੈਂਦਾ ਤੇ ਚਲੇ ਜਾਂਦਾ ਤੁਰਨ ਲਈ ਤੇ 60 ਫੁੱਟ ਦਾ ਵਿਆਰ ਹੋਰ ਟੜ ਕੋਏਗਾ ਸੋ ਪਰੇਸ਼ਾਨੀ ਕਿੱਥੇ ਆ ਰਹੀ ਕਿਉਂ ਆ ਰਹੀ ਹੈ ਸਾਨੂੰ ਸਮਝ ਤੋਂ ਪਰੇ ਕਿਉਂ ਸਾਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ
एक दो दिन तो इन्होंने कुछ ज्यादा टारगेट करना शुरू किया जिस करके सानू अज कदम चुकना पे किस सुनवाई होएगी अगर आप एम एल साहब साड़ी गल हुई है उन्होंने कहा वा असी तुहाडे नाल आ कोई नहीं तुसी अपना काम करो अगर उसके बाद भी सानू कोई परेशानी होंगी है फिर आप दुकाना बंद करके चाबियां डी सी साहब के हवाले कर देवे फिर जाके आप जिस तरह अब आप सुखली तो नेता कल हड़ ली देवे फिर रस्ता रोकया जाएगा और की करा इस तो बाद की कर सकते हैं घर तो चलाना ही है किसी ने अपना।